बाजरा इंसान के खाने लायक होंगी नहीं। प्रॉब्लम आती सारे किसान कहते हैं बिकता नहीं, चीज़ें हजम नहीं होंगे, सड़दिया ने, सड़ना की होंगे अपनी डायजेशन होंगी बंदा जी कहना हाईब्रिड का मतलब जेनेटिक तौर पर तैयार कराया गया। सत श्री अकाल दोस्तों, स्वागत कर रहे हैं अज की इस नवी वीडियो के। दोस्तों अज असी पहुंचे हैं शहर संगरूर। शहर संगरूर के हफ्ते दो बार ऑरगैनिक घरेलू वरतों योग समान की मंडी लग, यह सारा समान ऑरगैनिक हों। अज आप इस मंडी के पहुंचे हाँ, तो अज उतों दिखाने समान तो गल्लां बातें करते हैं वो किसानों। दोस्तों मंडी के पहली स्टाल आ गई बड़े बड़िंग ब्रदर ऑरगैनिक फार्म। वीरां कोले ना आटे होंदे नेगे ऑरगैनिक, जिदा कि मक्की दा बाजरे दा ठीक आ, ते अचार वगैरह बेसन हुंदा वा, चावल ने बासमती चावल घिओ आ गया देसी जमे जी। ते तुसीं दसो माड़ा वी किवें ऑरगैनिक थोड़ा की कुछ हुंदा ते किवें हुंदा जी सिस्टम सारा। सत श्री अकाल वीर जी, ते अपना हैगा पिंड धनोला जी, बड़िंग ब्रदर जी ऑरगैनिक फार्म धनोला जी, नेड़े महावीर दा मंदिर सरूर रोड के उपर। जे अपना किसी बाई ने विजिट करना होवे खेत तो अपने खेत आ सकदा, नहीं अपना चैनल चलता जी ये नौ ते बड़िंग ब्रदर जी ऑरगैनिक फार्म, तो अपने चैनल ते फेसबुक ते जुड़ सकदा बंदा, वीडियो अपने पईयां ने सारियां देख सकदा। ते थोड़ा हुंदा की कुछ मेन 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 जिवें मक्की दा आटा हो गया जी, ठीक है, मल्टी ग्रेन आटा हो गया, शुगर वाले वास्ते आटा हो गया जी, ये तैयार कराया हुआ अपने को, छोटी चक्की है जी वो तैयार करते हैं, ठीक है। बेसन हो गया, चावल हो गए जी, आपके गुड़शक्कर आ गया, अचार आ गए जिवें जी, ओके, ये चार सारे आपके घरे पाए होंदे ने अपने देसी तरीके नाल, ठीक है। ये जिवें देसी घिओ है जी, ये जिवें आपां पहलां दुध नूं गर्म करके सारा दिन गर्म होंदा जी, ठीक है, शाम नूं जाग ला के तौड़ी दे विच जमाउने आ, दूजे दिन रिड़कदे आ, उस तरह बणिया होंदा जी, ठीक है जी। हाँ जी ठीक है। ते जिहड़ा थोड़ा आटा हुंदा है, हाँ जी, ये आटा जिद्दां कि शुगरां वास्ते कोई स्पैशल आटा हुंदा, हाँ जी हाँ जी हाँ जी। ते इह नॉर्मल चक्की च पिहा जांदा गा, इहदे विच मतलब कि 1% भी कणक नहीं होणी जी, ठीक है, ग्लूटेन फ्री आ इह, हाँ, मतलब कि जे आपां कहिंदे कणक तों मैनूं एलर्जी अगला कहिंदा, ठीक है, तां आपणे कोल छोटी चक्की उहदे विच रलावट नहीं होऊगी, कणक तों एलर्जी वाले वास्ते भी स्पैशल आटा, स्पैशल आटा, हाँ जी ठीक है। दोस्तों आपां अजकल बड़ा रौला पाउणे आगे ते भी प्रवासी मजदूर प्रवासी आगे पंजाब दे ते काबज हो रहे नेगे, ठीक आ। ते जिद्दां कि हुण आ मंडी लगी होई आ, ਇਹ ਮੇਨ ਮਕਸਦ ਇਹ ਮੰਡੀ ਦਾ ਇਹੀ ਹੈਗਾ ਕਿ ਜਿਹੜੇ ਆਪਣੇ ਲੋਕਲ ਆਪਣੇ ਕਿੱਤੇ ਨਾਲ ਜੁੜੇ ਹੋਏ ਲੋਕ ਨੇ, ਖੇਤੀਬਾੜੀ ਕਿਸਾਨੀ ਨਾਲ ਜੁੜੇ ਹੋਏ ਲੋਕ ਨੇਗੇ, ਉਹ ਉਹਨਾਂ ਵਾਸਤੇ ਇਹ ਮੰਡੀ ਹੈ, ਅਤੇ ਤੁਸੀਂ ਇਹਨਾਂ ਕੋਲੋਂ ਆ ਕੇ ਸਮਾਨ ਖਰੀਦ ਸਕਦੇ ਹੋ ਅਤੇ ਤੁਹਾਨੂੰ ਸ਼ੁੱਧਤਾ ਦੀ ਗਰੰਟੀ ਹੋਊਗੀ, ਠੀਕ ਆ, ਅਤੇ ਕੁਆਲਿਟੀ ਇੱਕ ਨੰਬਰ ਹੋਊਗੀ ਇਹਦੀ ਗਰੰਟੀ। ਆਪਣਾ ਕਨੈਕਟ ਨੰਬਰ ਹੈਗਾ ਜੀ 9438 ਜੀ, ਬਾਕੀ ਕਾਰਡ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ, ਬਾਕੀ ਆਪਣਾ ਪੰਜਾਬ ਐਗਰੋ ਤੋਂ ਸਰਟੀਫਿਕੇਸ਼ਨ ਹੈ ਜੀ, ਠੀਕ ਹੈ, ਹਾਂਜੀ 2007 ਤੋਂ ਆਪਾਂ ਕਰਦੇ ਆ ਜੀ, ਓਕੇ, ਪੰਜਾਬ ਐਗਰੋ ਤੁਸੀਂ ਸਰਟੀਫਾਈ, ਹਾਂ ਉੱਪਰ ਨੰਬਰ ਲਿਖਿਆ ਮਾਨਤਾ ਪ੍ਰਾਪਤ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਸਰਟੀਫਿਕੇਟ ਨੰਬਰ ਵੀ ਲਿਖਿਆ, ਕੋਈ ਐਦਾਂ ਨਹੀਂ ਹੈਗਾ ਕਿ ਸੋਚਣਾ ਕੋਈ ਫਰਾਡ ਹੋ ਜੂਗੀ ਆਟੇ ਵਗੈਰਾ, ਜਿੱਦਾਂ ਤੁਸੀਂ ਕਹਿ ਦੋਗੇ ਕਿ ਵੀ ਜਿਹੜਾ ਹੋਊ ਨਹੀਂ ਜਿਹੜੀ ਗੱਲ ਕਹਿਤੀ ਉਹ ਹੋਊ ਨਹੀਂ, ਹਾਂ ਜਿਹੜੀ ਗੱਲ ਇਹਨੇ ਕਹਿਤੀ ਉਹੀ ਚੀਜ਼ ਹੋਊਗੀ, ਉਹੀ ਉਹੀ ਤੁਹਾਨੂੰ ਕੁਆਲਿਟੀ ਮਿਲੂਗੀ ਆਟੇ ਦੇ ਵਿੱਚ, ਹੈ ਨਾ ਜੀ, ਹਾਂਜੀ। ਆ ਦੋਸਤੋ ਅੱਗੇ ਸਟਾਲ ਆ ਗਿਆ ਇੱਥੇ ਆਪਣਾ, ਕੀ ਕੁਛ ਤੁਹਾਡੇ ਕੋਲ ਜੀ? ਹਾਂਜੀ ਹਾਂਜੀ, ਕੀ ਕੁਛ ਤੁਸੀਂ ਮਤਲਬ ਕਿ ਵੇਚਦੇ ਹੋ ਜੀ ਇੱਥੇ? ਇੱਥੋਂ 4 ਕਿਲੋਮੀਟਰ ਤੇ ਧੂਰੀ ਰੋਡ, ਆ ਦੋਸਤੋ ਕੰਟੈਕਟ ਨੰਬਰ ਇਹਨਾਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ, ਇਹ ਸੰਗਰੂਰ ਦੇ ਵਿੱਚ ਮੰਡੀ ਲੱਗਦੀ ਆ, ਅਤੇ ਆ ਜਦੋਂ ਆ ਦੇਖੋ ਆ ਇਹਨਾਂ ਦੋ ਨੰਬਰ ਨੇ 9875 0725 8460 36110, ਇਹ ਨੰਬਰ ਨੇ ਇਹਨਾਂ ਦੇ, ਅਤੇ ਘਲਾੜ ਥੋੜ੍ਹਾ ਘਲਾੜ ਮੇਨ ਕਿੱਥੇ ਆ ਜੀ, ਤੁਸੀਂ ਕਿਸੇ ਨੇ ਆਉਣਾ ਹੋਵੇ ਘਲਾੜ ਦੇ ਸਮਾਨ ਲੈਣਾ? ਸੰਗਰੂਰ ਤੋਂ ਜਾਈਏ ਧੂਰੀ ਨੂੰ, ਇੱਥੋਂ 4 ਕਿਲੋਮੀਟਰ ਹੈ, ਠੀਕ ਹੈ, ਉਧਰੋਂ ਵੀ ਇੰਨਾ ਕੁ ਹੋਊਗਾ, ਬਸ ਡੱਡਾ ਕੋਠੀ ਤੋਂ ਰਾ ਕੇ ਥੋੜ੍ਹਾ ਘਲਾੜ ਦੇ ਨਜ਼ਦੀਕ ਕੋਈ ਪੁਆਇੰਟ, ਕੋਈ ਸਾਹਮਣੇ ਪੈਟਰੋਲ ਪੰਪ ਹੈ ਦੂਸਰਾ, ਠੀਕ ਹੈ। ਸੰਗਰੂਰ ਤੋਂ ਦੋਸਤੋ ਜਦੋਂ ਆਪਾਂ ਧੂਰੀ ਨੂੰ ਜਾਂਦੇ ਹੈਗੇ, ਉੱਥੇ ਲੱਡਾ ਕੋਠੀ ਤੋਂ ਪਹਿਲਾਂ ਇਹਨਾਂ ਦਾ ਘਲਾੜ ਪੈਂਦਾ, ਪੈਟਰੋਲ ਪੰਪ ਦੇ ਸਾਹਮਣੇ ਹੈ, ਪੈਟਰੋਲ ਪੰਪ ਦੇ ਸਾਹਮਣੇ ਇਹਨਾਂ ਦਾ ਘਲਾੜ ਆ, ਅਤੇ ਸੰਪਰਕ ਨੰਬਰ ਤੁਹਾਨੂੰ ਦੱਸਤਾ, ਜੇ ਤੁਸੀਂ ਲਵੇ ਲਾਉਣੇ ਰਹਿੰਦੇ ਹੋ ਤਾਂ ਇਹਨਾਂ ਤੋਂ ਜ਼ਰੂਰ ਗੁੜ ਵਗੈਰਾ ਖਰੀਦੋ, ਸ਼ੱਕਰ ਖਰੀਦੋ, ਅਤੇ ਆਪਣੀ ਸਿਹਤ ਦਾ ਖਿਆਲ ਰੱਖੋ। ਇਹਨਾਂ ਕੋਲ ਅਚਾਰ ਨੇ ਦੋ ਅਗਲੇ ਸਟਾਲ 'ਤੇ ਆਪਣੇ ਕੋਲ, ਅਤੇ ਕਿਹੜਾ ਪਿੰਡ ਆ ਤੁਹਾਡਾ ਜੀ? ਸਾਡਾ ਪਿੰਡ ਚੱਠਾ ਨਹੇੜਾ ਜੀ। ਚੱਠਾ ਨਹੇੜਾ, ਅਤੇ ਤੁਸੀਂ ਚਾਰ ਤਿਆਰ ਕਰ ਦਿਓ, ਇਹ ਵੀ ਔਰਗੈਨਿਕ ਚਾਰ ਨੇ ਜੀ, ਇਹਨਾਂ ਨੂੰ ਆਪਾਂ ਅਰਧ ਔਰਗੈਨਿਕ ਕਹਿ ਸਕਦੇ ਹਾਂ। ਜਿਹੜਾ ਚਾਰ ਬਣਾਉਣ ਦਾ ਸਾਡਾ ਤਰੀਕਾ ਹੈ, ਜਿਵੇਂ ਪੁਰਾਣੀ ਆਪਣੇ ਦਾਦੀਆਂ ਨਾਨੀਆਂ ਬਣਾਉਂਦੀਆਂ ਸੀ, ਜਿਹੜੇ ਪ੍ਰਜਰਵਰ ਸੀਗਾ, ਜਿਵੇਂ ਤੇਲ ਹੋ ਗਿਆ, ਗੁੜ ਹੋ ਗਿਆ, ਜਾਂ ਇਸ ਤਰ੍ਹਾਂ ਦੇ ਕੁਛ ਮਸਾਲੇ ਹੋ ਗਏ, ਚਾਰ ਨੂੰ
ਕੁਦਰਤੀ ਤੌਰ ਤੇ ਠੀਕ ਲੱਗਦੇ ਸੀ। ਠੀਕ ਹੈ, ਜਿਵੇਂ ਅੱਜ ਕੱਲ ਦਾ ਜ਼ਮਾਨਾ ਹੈ, ਹੁਣ ਪ੍ਰਿਜ਼ਰਵਰ ਪਾਉਂਦੇ ਨੇ, ਕੈਮੀਕਲ ਪਾਉਂਦੇ ਨੇ, ਇਹਨਾਂ ਨੂੰ ਤਿਆਰ ਕਰਨ ਵਾਸਤੇ ਕੈਮੀਕਲ ਵਰਤਿਆ ਜਾਂਦਾ ਹੈ। ਠੀਕ ਹੈ, ਉਹ ਵਿੱਚ ਨਹੀਂ ਹੈਗਾ ਜੀ ਆਪਣੇ, ਬਿਨਾਂ ਵਿਦਆਊਟ ਕੈਮੀਕਲ ਦੇ, ਮਤਲਬ ਬਿਨਾਂ ਕੈਮੀਕਲ ਤੋਂ, ਬਿਨਾਂ ਕਲਰ ਤੋਂ, ਤੇ ਸਰੋਂ ਦੇ ਤੇਲ 'ਚ ਤਿਆਰ ਹੁੰਦੇ ਨੇ ਪਿਓਰ, ਹਨਾ ਜੀ। ਹਾਂਜੀ, ਤੇ ਇਹ ਜਿਹੜੇ ਅਚਾਰ ਨੇਗੇ ਤੁਸੀਂ ਖੁਦ ਤਿਆਰ ਕਰਦੇ? ਹਾਂਜੀ, ਬਾਕੀ ਆਪਣੇ ਹਰਬਲ ਅਚਾਰ ਹੀ ਜ਼ਿਆਦਾ ਤਿਆਰ ਕਰਦੇ ਹਾਂ, ਜਿਵੇਂ ਆਪਣੇ ਹੁਣ ਲਸਣ ਦਾ ਅਚਾਰ ਹੋ ਗਿਆ ਜੀ ਗੁੜ ਵਾਲਾ, ਇਹਦੀ ਸਪੈਸ਼ਲਿਸਟੀ ਇਹ ਵੀ, ਇਹਦੀ ਖਾਣ ਤੋਂ ਬਾਅਦ ਸਮੈਲ ਨਹੀਂ ਆਊਗੀ ਮੂੰਹ ਦੇ ਵਿੱਚ। ਓਕੇ, ਗੁੜ 'ਚ ਤਿਆਰ ਹੋਇਆ? ਹਾਂਜੀ, ਗੁੜ ਦੇ ਵਿੱਚ ਤੁਸੀਂ ਅਚਾਰ ਦੇਖ ਰਹੋਗੇ, ਲਸਣ ਦਾ ਗੁੜ 'ਚ ਤਿਆਰ ਹੋਇਆ ਹੋਇਆ, ਤੇ ਇਹਦੀ ਖਾਸੀਅਤ ਇਹ ਦੱਸ ਰਹੇ ਨੇ ਜਿਵੇਂ ਕਿ ਇਹਦੇ ਖਾਣ ਨਾਲ ਤੁਹਾਡੇ ਮੂੰਹ 'ਚੋਂ ਸਮੈਲ ਨਹੀਂ ਆਊ, ਤੇ ਇਹਦੇ ਬੈਨੀਫਿਟ ਕੀ ਹੁੰਦੇ ਨੇ ਵੈਸੇ? ਬੈਨੀਫਿਟ ਜਿਹੜੇ ਜਿਵੇਂ ਜੀ ਆਪਣੇ ਕੈਸਟਰੋਲ ਵਾਸਤੇ, ਜੇ ਖੂਨ ਗਾੜਾ ਹੁੰਦਾ ਹੈ, ਜਿਹੜੇ ਲਸਣ ਦੀ ਆਪਣੇ ਪ੍ਰੋਪਰਟੀ ਹੈਗੀ ਆ, ਗੁਣ ਨੇ, ਉਹ ਸਾਰੇ ਲਸਣ ਦੇ ਵਿੱਚ ਹੁੰਦੇ ਹੀ ਨੇ। ਗੁੜ ਤੇ ਲਸਣ ਰਲ ਕੇ ਇੱਕ ਤਰ੍ਹਾਂ ਦਾ ਨਵਾਂ ਹਥਿਆਰ ਬਣ ਜਾਂਦਾ ਹੈ। ਓਕੇ, ਕੰਬੀਨੇਸ਼ਨ ਬਣ ਜਾਂਦਾ ਹੈ। ਅੱਜ ਸਾਡੇ ਗਾਹਕ ਦੱਸਦੇ ਨੇ ਜੀ, ਜਿਹੜੇ ਖਾ ਰਹੇ ਨੇ ਇਹਨੂੰ, ਜਾਣੀ ਕਿ ਬਹੁਤ ਵਧੀਆ, ਜਿਵੇਂ ਮਖਿਆਲ ਦੇ ਵਿੱਚ ਕਈ ਲੋਕ ਦੇਖ ਕੇ ਖਾਂਦੇ ਨੇ ਨਾ, ਉਸ ਤਰ੍ਹਾਂ ਦਾ ਕੰਪੀਟੀਸ਼ਨ ਕੰਪੋਨੇਸ਼ਨ ਹੋ ਜਾਂਦੇ। ਓਕੇ, ਇਸ ਤਰੀਕੇ ਕੱਚੀ ਹਲਦੀ ਦਾ ਚਾਰ ਆਈ ਆਪਣੇ ਲਵੇ, ਕੱਚੀ ਹਲਦੀ ਦੇ ਗੁਣ ਆਪਾਂ ਜਾਣਦੇ ਹਾਂ ਵੀ ਇਹਨਾਂ ਦੇ ਵਿੱਚ ਬਹੁਤ ਸਾਰੇ ਹੁੰਦੇ ਨੇ, ਉਸ ਤਰ੍ਹਾਂ ਦੀ ਹੈਗੇ, ਜਾਣੀ ਕਿ ਨਾ ਇਹਨੂੰ ਉਬਾਲਿਆ ਗਿਆ ਨਾ ਤਲਿਆ ਗਿਆ, ਬਿਲਕੁਲ ਇਸ ਤਰੀਕੇ ਰੱਖਿਆ ਗਿਆ। ਬਿਲਕੁਲ ਜੀ, ਤੇ ਤੁਹਾਡਾ ਕੰਟੈਕਟ ਨੰਬਰ ਹੈ ਕੋਈ? ਮੇਰਾ ਹੈਗਾ ਜੀ ਫੋਨ ਨੰਬਰ 99-158-436। ਇੱਕ ਵਾਰ ਫੇਰ ਬੋਲ ਦਿਓ ਜੀ, 99-158-438-436। ਇਹ ਚੱਠੇ ਨੇੜੇ ਕਿੱਥੇ ਪੈਂਦਾ ਜੀ? ਇਹ ਪੈ ਗਿਆ ਜੀ ਸਨਾਮ ਤੋਂ 11 ਕਿਲੋਮੀਟਰ। ਸਨਾਮ ਤੋਂ 11 ਕਿਲੋਮੀਟਰ ਰੂਟ ਤੇ ਤੁਸੀਂ ਕੋਰੀਅਰ ਵਗੈਰਾ ਵੀ ਕਰ ਦੋ ਜੇ ਕਿਸੇ ਨੇ ਮੰਗਵਾਉਣਾ ਹੋਵੇ? ਸਾਨੂੰ ਜਾਣੀ ਕਿ ਮਾਨ ਹੈ ਵੀ ਅਸੀਂ ਪ੍ਰਗਤੀ ਮੈਦਾਨ ਦੇ ਮੇਲੇ 5 ਵਾਰੀ ਲਾਉਣ ਦਾ ਸਾਨੂੰ ਮਾਨ ਹੈ। ਓਕੇ, ਦਿੱਲੀ ਪ੍ਰਗਤੀ ਮੈਦਾਨ ਚ ਤੇ ਸਟੇਟ ਅਵਾਰਡ 2018 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਓਕੇ ਜਿੱਤਣ ਦਾ ਮਾਨ ਹੈਗਾ। ਠੀਕ ਹੈ, ਤੇ ਅਸੀਂ ਇੱਕ ਸੈਲਫ ਹੈਲਪ ਗਰੁੱਪ ਹੈਗਾ ਜੀ ਸਾਡਾ ਇਹ। ਠੀਕ ਹੈ, ਮੇਰੀ ਮੈਸੇਜ ਦੇ ਨਾਂ ਤੇ ਚੱਲਦਾ। ਠੀਕ ਹੈ, ਇਹਦਾ ਕਿਰਤ ਸਾਡਾ ਜਾਣੀ ਕਿ ਬ੍ਰਾਂਡ ਵੀ ਹੈਗਾ, ਕਿਰਤ ਗਰੁੱਪ ਵੀ ਹੈਗਾ। ਓਕੇ, ਕਿਰਤ ਬ੍ਰਾਂਡ। ਦੋਸਤੋ, ਉਹੀ ਗੱਲ ਫੇਰ ਆ ਜਾਂਦੀ ਹੈ ਕਿ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਪ੍ਰਵਾਸੀ ਮਜ਼ਦੂਰ ਆ ਕੇ ਪੰਜਾਬ ਦੇ ਉੱਤੇ ਕਾਬਜ ਹੋ ਰਹੇ ਨੇ, ਤੇ ਵੀ ਆਪਾਂ ਨੋਰਮਲੀ ਸੋਸ਼ਲ ਮੀਡੀਆ ਤੇ ਗੱਲਾਂ ਸੁਣੇ ਲੈਂਦੇ ਹਾਂ ਕਿ ਇਦਾਂ ਹੋ ਗਿਆ, ਇਦਾਂ ਹੋ ਗਿਆ, ਤੇ ਸਾਨੂੰ ਇਹੋ ਜਿਹੇ ਕਿਸਾਨਾਂ ਨੂੰ ਪ੍ਰਮੋਟ ਕਰਨ ਦੀ ਲੋੜ ਆ ਗਈ। ਜਿਵੇਂ ਖੁੰਬ ਦਾ ਅਚਾਰ ਵੀ ਹੈਗਾ ਜੀ ਸਾਡੇ ਦੇ, ਬਹੁਤ ਵਧੀਆ। ਕਹਦਾ ਜੀ ਖੁੰਬ, ਖੁੰਬ ਦਾ? ਓਕੇ, ਖੁੰਬ ਦਾ ਅਚਾਰ, ਇੱਕ ਛੋਟੇ ਕਰੇਲੇ ਦਾ, ਜਿਹੜਾ ਬਾੜ ਕਰੇਲਾ ਕਹਿੰਦੇ ਹੁੰਦੇ ਸੀ ਪੁਰਾਣਾ, ਸ਼ੂਗਰ ਵਾਸਤੇ ਜਾਨੀ ਕਿ ਬਹੁਤ ਵਧੀਆ, ਉਹਨੂੰ ਲੋਕ ਯੂਜ ਕਰਦੇ ਨੇ। ਠੀਕ ਹੈ, ਉਹਨੂੰ ਅਸੀਂ, ਬਾਕੀ ਸਾਡੇ ਚਾਰਾਂ ਦੀ ਇਹ ਖਾਸੀਅਤ ਹੈ, ਇਹਨਾਂ ਦੇ ਵਿੱਚ ਓਵਰਡੋਜ਼ ਨਮਕ, ਓਵਰਡੋਜ਼ ਸਿਰਕਾ, ਸਾਨੂੰ ਜਿਵੇਂ ਆਮ ਹੀ ਮਿਲਦਾ ਚਾਰਾਂ ਦੇ ਵਿੱਚ, ਆਪਾਂ ਖਾ ਨਹੀਂ ਸਕਦੇ, ਥੋੜੇ ਦਿਨਾਂ ਬਾਅਦ ਆਪਣਾ ਕੈਮੀਕਲ ਹੀ ਪੈਂਦਾ ਕਿਹੜਾ ਖਰਾਬ ਹੈ। ਹਾਂਜੀ ਹਾਂ, ਉਹ ਨਹੀਂ ਹੁੰਦਾ ਹੈਗਾ। ਠੀਕ ਹੈ, ਵਿਦਆਊਟ ਕੈਮੀਕਲ। ਹਾਂ, ਚਾਰ ਵੇਲੇ ਦੀ ਖਾਓ, ਕੋਈ ਫਰਕ ਨਹੀਂ ਪੈਂਦਾ ਕਿਸੇ ਤਰ੍ਹਾਂ। ਠੀਕ ਹੈ, ਠੀਕ ਹੈ, ਠੀਕ ਹੈ। ਸਾਡਾ ਕੋਰੀਅਰ ਤੇ ਬਹੁਤ ਸੋਹਣਾ ਗਾਹਕ ਹੈ, ਜਿਵੇਂ ਦਿੱਲੀ, ਗਾਜ਼ੀਆਬਾਦ, ਚੰਡੀਗੜ੍ਹ, ਜਿੱਥੇ ਜਿੱਥੇ ਅਸੀਂ ਮੇਲੇ ਲਾ ਕੇ ਆਏ ਉੱਥੇ ਸਭ, ਜਾਣੀ ਕਿ ਸਾਡਾ ਗਾਹਕ ਰਿਪੀਟ। ਉਸ ਤੋਂ ਅਚਾਰਾਂ ਦਾ ਕਿੰਗ ਕਹਿ ਸਕਦੇ ਹੋ ਭਾਈ ਸਾਹਿਬ ਤੁਸੀਂ ਅਚਾਰਾਂ ਦਾ ਕਿੰਗ ਨੇਗੇ। ਜੇ ਅਚਾਰ ਤੁਸੀਂ ਮੰਗਾਉਣੇ ਦਾ ਨੰਬਰ ਤੁਹਾਨੂੰ ਦੱਸਤਾ, ਤੇ ਤੁਸੀਂ ਇਹਨਾਂ ਤੋਂ ਕੋਰੀਅਰ ਨਾਲ ਵਟਸਐਪ ਕਰਕੇ ਤੁਹਾਨੂੰ ਕੈਟਲੋਗ ਭੇਜ ਦੇਣਗੇ, ਤੁਸੀਂ ਅਚਾਰ ਮੰਗਵਾ ਸਕਦੇ ਹੋਗੇ ਘਰ ਬੈਠੇ, ਤੇ ਸ਼ੁੱਧਤਾ ਦੀ ਗਰੰਟੀ ਹੈ। ਜਿੱਦਾਂ ਕਿ ਇਹ ਕਿਹਾ ਇਹਨਾਂ ਨੇ, ਸਟੇਟ ਅਵਾਰਡ ਜਿੱਤ ਚੁੱਕੇ ਨੇ ਤੇ ਪ੍ਰਗਤੀ ਮੈਦਾਨ ਦੇ ਵਿੱਚ ਵੀ ਇਹ 5 ਸਾਲ ਤੋਂ ਸਟਾਲ ਲਗਾ ਰਹੇ ਨੇਗੇ। ਸੋ ਬਹੁਤ ਵਧੀਆ ਲੱਗੇ ਤੁਹਾਡੇ ਨਾਲ ਗੱਲਬਾਤ ਕਰਕੇ ਜੀ, ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਡਾ ਕੰਮ ਦਿਨ ਦੁੱਗਣੀ ਰਾਹ ਚੌਗਣੀ ਤਰੱਕੀ। ਧੰਨਵਾਦ ਜੀ, ਥੈਂਕ ਯੂ। ਹਾਂਜੀ, ਰਸੋਈ ਦਾ ਸਮਾਨ ਸਾਰਾ ਹੀ ਹੈ ਇਹਨਾਂ ਕੋਲੇ, ਤੇ ਆਪਾਂ ਗੱਲਾਂ ਬਾਤਾਂ ਕਰਦੇ ਇਹਨਾਂ ਨਾਲ। ਹਾਂ ਜੀ, ਕਿਵੇਂ ਕੀ ਕੁਛ ਆ ਤੁਹਾਡੇ ਕੋਲ, ਤੇ ਔਰਗੈਨਿਕ ਆ ਸਾਰਾ ਕੁਛ ਇਹ? ਬਿਲਕੁਲ ਜੀ, ਸਾਡਾ ਜਿਹੜਾ ਇਹ ਮਹਿੰਦਰਾ ਔਰਗੈਨਿਕ ਲੈ ਰਿਹਾ ਗਾਗਾ ਦੇ ਨਾਂ ਤੇ ਸਾਡੇ ਪ੍ਰੋਡਕਟ ਨੇ ਇਹ। ਓਕੇ, ਔਰ ਸਾਡਾ ਸਾਰਾ ਸਮਾਨ ਆ ਜਿਹੜਾ ਇਹ ਟੋਟਲੀ ਔਰਗੈਨਿਕ ਹੈ, ਬਿਨਾਂ ਕੈਮੀਕਲ ਤੋਂ ਹੈ ਜੀ, ਬਿਨਾਂ ਕਿਸੇ ਰੇਹ ਸਪਰੇ ਤੋਂ ਹੈ ਜੀ। ਓਕੇ, ਔਰ ਇਹਦੀ 100% ਗਰੰਟੀ ਹੈ ਇਸ ਗੱਲ ਦੀ ਵੀ ਇਹ ਜਿਹੜਾ ਵੀ ਸਮਾਨ ਮੇਰੇ ਕੋਲ ਹੈ ਮਹਿੰਦਰਾ ਔਰਗੈਨਿਕ ਪ੍ਰੋਡਕਟ, ਇਹਦਾ ਕੋਈ ਵੀ ਕੈਮੀਕਲ ਨਹੀਂ ਇਹਨਾਂ 'ਤੇ ਲੱਗਿਆ ਹੋਇਆ, ਔਰ ਕੋਈ ਵੀ ਇਹਨਾਂ ਦੇ ਉੱਤੇ ਰੇਹ ਸਪਰੇ ਨਹੀਂ ਹੋਈ। ਠੀਕ ਹੈ, ਇਹ ਜਿਹੜਾ ਬੀਜ ਹੈ ਵੀ ਤੁਸੀਂ ਦੇਸੀ ਯੂਜ਼ ਕਰਦੇ ਹੋਗੇ? ਬਿਲਕੁਲ, ਜੇ ਔਰਗੈਨਿਕ ਦਾ ਮਤਲਬ ਇਹੀ ਹੈ ਜੀ ਵੀ ਬੀਜ ਜਿਹੜਾ ਹੋਊਗਾ ਦੇਸੀ ਹੋਊ। ਜਿੱਦਾਂ ਕਿ ਅੱਜ ਕੱਲ੍ਹ ਹੁੰਦਾ ਗਾ ਵੀ ਉੱਥੋਂ ਲੈ ਕੇ ਹਾਈਬ੍ਰਿਡ ਬੀਜ, ਉਹਦੇ ਉੱਤੇ ਸਪਰੇ ਨਹੀਂ ਕਰੀ ਕਿ ਔਰਗੈਨਿਕ ਬਣ ਗਿਆ, ਜਦੋਂ ਹਾਈਬ੍ਰਿਡ ਹੋ ਗਿਆ ਜੀ ਉਹ ਔਰਗੈਨਿਕ ਰਹੀ ਨਹੀਂ। ਹਾਂ, ਅੱਜ ਕੱਲ੍ਹ ਇਹ ਵੀ ਬਿਲਕੁਲ, ਤੁਹਾਨੂੰ ਕੋਈ ਵੀ ਬੰਦਾ ਜੇ ਕਹਿੰਦਾ ਹਾਈਬ੍ਰਿਡ ਦਾ ਮਤਲਬ ਉਹਦਾ ਜੈਨੇਟਿਕ ਤੌਰ ਤੇ ਤਿਆਰ ਕਰਿਆ ਗਿਆ, ਉਹਨੂੰ ਅਸੀਂ ਤੋੜ ਮਰੋੜ ਕੇ ਤਿਆਰ ਕਰਿਆ, ਜਿਵੇਂ ਆਪਣਾ ਇਹ ਆਪਣੀਆਂ ਗਊਆਂ ਅਮਰੀਕਨ ਤਿਆਰ ਕਰੀਆਂ ਦੀ ਜਾਂ ਅੱਜ ਕੱਲ੍ਹ ਜੋ ਹੋਰ ਚੀਜ਼ਾਂ। ਠੀਕ ਹੈ, ਜਿਹੜਾ ਵੀ ਜੈਨੇਟਿਕ ਬੀਜ ਤਿਆਰ ਹੋ ਗਿਆ, ਜਿਹੜਾ ਵੀ ਆਪਣਾ ਤੁਸੀਂ ਕਿਹਾ ਜਿਹੜਾ ਹਾਈਬ੍ਰਿਡ ਤਿਆਰ ਹੋ ਗਿਆ, ਉਹ ਦੇਸੀ ਨਹੀਂ ਰਹਿ ਸਕਦਾ, ਉਹ ਔਰਗੈਨਿਕ ਨਹੀਂ ਰਹਿ ਸਕਦਾ। ਇਸ ਕਰਕੇ ਸਾਰੇ ਦੇਸੀ ਵੀ ਹੈ, ਔਰ ਦੇਸੀ ਦੇ ਨਾਲ ਨਾਲ ਔਰਗੈਨਿਕ ਹੈ, ਦੇਸੀ ਦੇ ਉੱਤੇ ਵੀ ਰੇਹ ਸਪਰੇ ਹੋ ਜਾਂਦੀ ਹੈ। ਠੀਕ ਹੈ, ਇਹ ਦੇਸੀ ਦੇ ਨਾਲ ਨਾਲ ਔਰਗੈਨਿਕ ਹੈ, ਇਹਦੇ ਵਿੱਚ ਕੋਈ ਵੀ ਰੇਹ ਸਪਰੇ ਜਾਂ ਕੈਮੀਕਲ ਨਹੀਂ ਪਾਇਆ ਹੋਇਆ। ਸਾਰੀਆਂ ਦਾਲਾਂ ਨੇ ਆਪਣੇ ਕੋਲੇ ਜੀ, ਦਲੀਆ, ਔਰ ਸਪੈਸ਼ਲੀ ਤੌਰ ਤੇ ਬਾਜਰੀ ਦਾ ਆਟਾ। ਆ ਦਿਖਾ ਇੱਕ ਵਾਰ ਇਧਰ। ਇਹ ਬਾਜਰੀ ਦਾ ਆਟਾ ਜਿਹੜਾ ਇਨਸਾਨਾਂ ਦੇ ਖਾਣ ਵਾਸਤੇ, ਜਿਹੜਾ ਬਾਜਰਾ ਖਾਸੀਅਤ ਦੱਸੋ ਕੀ ਖਾਸੀਅਤ
कोई भी शुगर का पेशेंट है जिहड़ा एक दो गोली खांदा है, मतलब के 5-7 बंदियां दी उदाहरण है भी यह आटा खाण नाल उन्होंने गोली बंद कर दी। ओके ठीक है जी, जो कि बड़ी वड्डी गल है और बहुत कमाल दी है आइटम है और इहदे विच 17-18 चीजां पाईआं होंदियां। ठीक है, बाकी दालां ने जी और यह फेस वॉश है जी विदाउट कैमिकल, बिना सेंट तो, बिना किसी होर चीज तो, ਇਹ ਸਾਰੀਆਂ ਚੀਜ਼ਾਂ ਮਤਲਬ ਕਿ ਫੇਸ ਵਾਸ਼ ਹੈ ਜੀ। ਠੀਕ ਹੈ, ਲਹਿਰਾ ਗਾਗਾ ਤੁਸੀਂ ਕਿੱਥੇ ਮੇਨ ਤੁਹਾਡੀ ਸ਼ਾਪ ਵੀ ਹੈ ਉੱਥੇ ਕੋਈ? ਮੇਰੀ ਉੱਥੇ ਸਟੋਰ ਬਣਾਇਆ ਹੋਇਆ ਜੀ, ਸ਼ਾਪ ਬਣਾਈ ਹੋਈ ਹੈ। ਠੀਕ ਹੈ, ਪ੍ਰਾਚੀਨ ਸ਼ਿਵ ਮੰਦਿਰ ਹੈ, ਪਿੰਡ ਵਾਲਾ ਮੰਦਿਰ ਕਹਿੰਦੇ ਨੇ, ਉਹਦੇ ਬਿਲਕੁਲ ਨਾਲ ਹੈ। ਠੀਕ ਹੈ ਦੋਸਤੋ, ਲਹਿਰਾ ਗਾਗਾ ਪੈਂਦਾ ਕਿੱਥੇ ਪੈਂਦਾ ਮੈਨੂੰ ਦੱਸੋਗੇ? ਇਹ ਲਹਿਰਾ ਗਾਗਾ ਜੀ ਜ਼ਿਲ੍ਹਾ ਸੰਗਰੂਰ 'ਚ ਪੈਂਦਾ ਜੀ। ਜਦੋਂ ਆਪਾਂ ਸੁਨਾਮ ਤੋਂ ਜਾਈਏ ਜਾਖਲ ਨੂੰ, ਤਾਂ ਰਸਤੇ 'ਚ ਆਉਂਦਾ ਜੀ, ਉਧਰੋਂ ਜਾਖਲ ਆਪਣਾ ਜਿਹੜਾ ਹਰਿਆਣੇ ਦੇ ਬਾਰਡਰ ਦੇ ਬਿਲਕੁਲ ਨਾਲ ਹੈ। ਕੋਰੀਅਰ ਸਰਵਿਸ ਵੀ ਅਵੇਲੇਬਲ ਹੈ? ਬਿਲਕੁਲ, ਜਿੱਥੋਂ ਸਾਨੂੰ ਕੋਈ ਆਰਡਰ ਆਉਂਦਾ ਸੀ ਉਹਨੂੰ ਭੇਜਾਂਗੇ। ਤੁਸੀਂ ਇੱਕ ਵਾਰ ਕੰਟੈਕਟ ਨੰਬਰ ਬੋਲ ਦਿਓ ਜੀ। ਮੇਰਾ ਕੰਟੈਕਟ ਨੰਬਰ ਹੈਗਾ 98-5153-2931। ਇੱਕ ਵਾਰ ਫਿਰ ਬੋਲ, 98-1532-9231। ਠੀਕ ਦੋਸਤੋ, ਕਿਸੇ ਨੇ ਵੀ ਔਰਗੈਨਿਕ ਦਾਲਾਂ ਵਗੈਰਾ ਰਸੋਈ ਦਾ ਸਾਰੀ ਸਮਾਨ ਲਗਭਗ ਇਹਨਾਂ ਕੋਲ, ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਇਹ ਕੰਟੈਕਟ ਨੰਬਰ ਇਹਨਾਂ ਦੱਸਤਾ, ਤੁਸੀਂ ਉਹ 'ਤੇ ਵਟਸਐਪ ਕਰਕੇ ਕਾਲ ਕਰ ਸਕਦੇ ਹੋ। ਇਹ ਤੁਹਾਨੂੰ ਸਾਰਾ ਕੈਟਲੋਗ ਭੇਜ ਦੇਣਗੇ ਕੀ ਕੁਛ ਇਹਨਾਂ ਕੋਲ ਹੁੰਦਾ ਗਾ, ਅਤੇ ਤੁਸੀਂ ਚੂਜ਼ ਕਰਕੇ ਆਲ ਇੰਡੀਆ ਡਿਲੀਵਰੀ ਇਹਨਾਂ ਦੀ, ਅਤੇ ਤੁਸੀਂ ਘਰ ਬੈਠੇ ਹੀ ਔਰਗੈਨਿਕ ਸ਼ੁੱਧ ਸਮਾਨ ਖਰੀਦ ਸਕਦੇ ਹੋ ਅਤੇ ਆਪਣੇ ਬੱਚਿਆਂ ਨੂੰ ਅਤੇ ਖੁਦ ਦੀ ਸਿਹਤ ਦਾ ਖਿਆਲ ਰੱਖ ਸਕਦੇ ਹੋ। ਸਭ ਤੋਂ ਇਹਦੇ ਬਾਰੇ ਮੈਂ ਹੋਰ ਦੱਸਦਾ, ਇਹ ਦਾਲ ਜੀ ਟਾਟਾ ਵਾਲੇ 255-260 ਰੁਪਏ ਕਿਲੋ ਵੇਚਦੇ ਨੇ। ਓਕੇ ਠੀਕ ਹੈ ਜੀ। ਠੀਕ ਹੈ, ਅਤੇ ਪਰ ਇਹ ਸਾਡੀ 180 ਰੁਪਏ ਕਿਲੋ ਹੈ ਔਰ ਸ਼ਰਤੀਆ ਗੱਲ ਹੈ ਵੀ ਇੱਕ ਪਾਸੇ ਟਾਟਾ ਦੀ ਰੱਖ ਲਿਓ, ਇੱਕ ਪਾਸੇ ਸਾਡੀ ਰੱਖ ਲਿਓ, ਗਰੰਟੀ ਨਾਲ ਉਹਨਾਂ ਤੋਂ ਜ਼ਿਆਦਾ ਪੌਸ਼ਟਿਕ, ਉਹਨਾਂ ਤੋਂ ਜ਼ਿਆਦਾ ਵਧੀਆ ਹੋ। ਦੋਸਤੋ ਦੇਖੋ ਕਿੱਡਾ ਚੈਲੰਜ ਹੋ ਰਿਹਾ ਹੈਗਾ ਟਾਟਾ ਨੂੰ, ਜਿੱਦਾਂ ਕਿ ਆਪਾਂ ਅੱਜ ਕੰਪਨੀ ਦੇ ਮਗਰ ਕਾਰਪੋਰੇਟ ਕਰਾਉਣੇ, ਮਗਰ ਆਪਾਂ ਤੁਹਾਨੂੰ ਪਤਾ ਹੀ ਹੈ ਕੀ ਹੋਇਆ ਗਾ ਦਿੱਲੀ ਦੇ ਵਿੱਚ, ਅਤੇ ਉਹੀ ਚੀਜ਼ ਨੂੰ ਜੇ ਆਪਾਂ ਹੁਣ ਇਹਨਾਂ ਦਾ ਸਾਥ ਨਹੀਂ ਦੇਵਾਂਗੇ ਤਾਂ ਉਹ ਕਾਰਪੋਰੇਟਿਵ ਦਾ ਹੀ ਸਾਥ ਦੇਵਾਂਗੇ, ਕਿਉਂਕਿ ਇਹ ਇੱਕ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹੋਏ ਨੇਗੇ, ਸੋ ਉਹਨੂੰ ਸਿਹਤ ਪ੍ਰੋਵਾਈਡ ਕਰ ਰਹੇ ਨੇ ਅਤੇ ਪੰਜਾਬ ਨੂੰ ਬਚਾਉਣ ਵਾਸਤੇ। ਬਿਲਕੁਲ ਜੀ, ਹਾਂ ਸਾਡਾ ਅਸਲੀ ਮਕਸਦ ਇਹੀ ਹੈ ਜੀ ਵੀ ਡਾਇਰੈਕਟ ਕਿਸਾਨ ਦੀ ਜਿਹੜੀ ਆਈਟਮ ਹੈ ਕੰਪਨੀਆਂ ਕੋਲੇ ਨਾ ਜਾਵੇ, ਉਹ ਡਾਇਰੈਕਟ ਕਿਸਾਨ ਅਸੀਂ ਆਪ ਲੈ ਕੇ ਪੈਕਿੰਗ ਕਰੀਏ, ਆਪ ਕਿਸਾਨ ਡਾਇਰੈਕਟ ਵੇਚੇ। ਠੀਕ ਹੈ, ਸਾਡਾ ਮਕਸਦ ਇਹੀ ਹੈ। ਹੁਣ ਇਹ ਬਹੁਤ ਨਿਆਮਤ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਕੋਲ, ਬਿਲਕੁਲ ਬਿਲਕੁਲ ਜੀ, ਅਸੀਂ ਜਿੱਥੇ ਆਪਦਾ ਕੰਮ ਕਰ ਰਹੇ ਹਾਂ ਉੱਥੇ ਅਸੀਂ ਇੱਕ ਸੇਵਾ ਵੀ ਕਰ ਰਹੇ ਹਾਂ, ਸੇਵਾ ਇਹ ਚੀਜ਼ਾਂ ਬਿਲਕੁਲ ਸੇਵਾ, ਠੀਕ ਹੈ, ਲੋਕਾਂ ਨੂੰ ਬਿਮਾਰੀਆਂ ਤੋਂ। ਹਾਂ ਦੋਸਤੋ, ਕੰਟੈਕਟ ਨੰਬਰ ਤੁਹਾਨੂੰ ਦੱਸਤਾ, ਤੁਸੀਂ ਕਾਲ ਕਰ ਲਓ, ਵਟਸਐਪ ਕਰ ਲਓ, ਅਤੇ ਤੁਹਾਨੂੰ ਸਾਰੀ ਕੈਟਲੋਗ ਭੇਜ ਕੇ ਅਤੇ ਜਿਹੜੀ ਵੀ ਦਾਲ ਵਗੈਰਾ ਜੋ ਵੀ ਤੁਸੀਂ ਨੂੰ ਚਾਹੀਦਾ ਹੋਊਗਾ ਅਤੇ ਤੁਸੀਂ ਘਰ ਬੈਠੇ ਹੀ ਮੰਗਵਾ ਸਕਦੇ ਹੋ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਥੈਂਕ ਯੂ ਵੀਰੇ, ਓਕੇ ਬਹੁਤ ਵਧੀਆ। ਦੋਸਤੋ, ਇਸ ਤੋਂ ਅਗਲੀ ਸਟਾਲ ਲੱਗੀ ਹੋਈ ਆ ਭਾਈ ਸਾਹਿਬ ਦੀ, ਗਰੋ ਹੈਲਥੀ ਨਾਮ ਤੇ ਇਹਨਾਂ ਦਾ ਸਟੋਰ ਆ, ਅਤੇ ਇਹਨਾਂ ਕੋਲ ਔਰਗੈਨਿਕ ਵੈਜੀਟੇਬਲਸ, ਔਰਗੈਨਿਕ ਸਬਜ਼ੀਆਂ ਅਤੇ ਔਰਗੈਨਿਕ ਜੂਸ ਹੁੰਦੇ ਨੇਗੇ, ਅਤੇ ਨਾਲ ਹੁੰਦੇ ਨੇ ਕੋਧਰਾ ਕੰਗਣੀ ਕੁਟਕੀ ਦੇ ਬਿਸਕੁਟ, ਅਤੇ ਅੱਜ ਇਹਨਾਂ ਤੋਂ ਪੁੱਛਦੇ ਹਾਂ ਵੀ ਕੀ ਕੁਛ ਹੁੰਦਾ ਇਹਨਾਂ ਕੋਲ, ਇਹਦੇ ਕੀ ਬੈਨੀਫਿਟ ਨੇ ਇਹਨਾਂ ਦੇ, ਮਾੜਾ ਦੱਸੋ ਚਾਨਣਾ ਪਾਓ ਕੀ ਕੁਛ ਹੁੰਦਾ ਤੁਹਾਡੇ ਕੋਲ ਜੀ। ਇਹ ਜੀ ਅਸੀਂ ਪਿੰਡ ਜੀ, ਮੇਰਾ ਰਾਜ ਲਹਿੜੀ ਆ, ਸਟੋਰ ਆ ਮੇਰਾ ਪਾਤਰਾਂ ਤੋਂ 1.5 ਸਾਲ ਤੋਂ ਚੱਲ ਰਿਹਾ ਗਰੋ ਹੈਲਥ ਪਾਤਰਾਂ ਜੀ। ਹਾਂ, ਤੇ ਸਟੋਰ ਦੇ ਵਿੱਚ ਅਸੀਂ 1 ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਲੋਕਾਂ ਦੇ ਵਿੱਚ ਕੀ ਦੇਖੀ ਵੀ ਇੱਕ ਤਾਂ ਉਹਨਾਂ ਦੇ ਖਾਣਾ ਨਹੀਂ ਹਜ਼ਮ ਹੁੰਦਾ, ਸਾੜਾ ਹੁੰਦਾ ਚੀਜ਼ਾਂ ਦਾ, ਸਭ ਤੋਂ ਪਹਿਲੀ ਦਿੱਕਤ ਜਦੋਂ ਆਪਣੀ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ ਸੜਦੀਆਂ ਨੇ, ਸੜ ਨਾਲ ਕੀ ਹੁੰਦਾ ਆਪਣੀ ਡਾਈਜੈਸ਼ਨ ਹੁੰਦੀ ਹੈ, ਜਿਹੜੀ ਉਹਦੇ ਪੌਸ਼ਟਿਕ ਤੱਤ ਬੋਡੀ ਨੇ ਲੈਣੇ ਹੁੰਦੇ ਨੇ ਉਹ ਇੱਕ ਤੁਹਾਡੇ ਘਾਤਕ ਰੂਪ ਦੇ ਵਿੱਚ ਬਦਲ ਜਾਂਦੇ ਨੇ, ਬੋਡੀ ਦੁਆਰਾ ਟੌਕਸਿਨ ਦੇ ਰੂਪ 'ਚ ਬਦਲ ਜਾਂਦੇ ਨੇ, ਉਹਦੇ ਨਾਲ ਕੀ ਹੁੰਦਾ ਆਪਣੀ ਬੋਡੀ ਡੀਟੌਕਸ ਨਹੀਂ ਹੁੰਦੀ ਹੈ। ਸੋ ਪਹਿਲੀ ਦਿੱਕਤ ਇਹ ਆਉਂਦੀ, ਉਹਦੇ ਲਈ ਅਸੀਂ ਕੀ ਕਰਿਆ, ਆਲੂ ਬੁਖਾਰਾ, ਵੈਸੇ ਆਮ ਲੋਕਾਂ ਨੂੰ ਪਤਾ ਵੀ ਆਲੂ ਬੁਖਾਰੇ ਦਾ, ਇਮਲੀ ਦਾ, ਔਲੇ ਦਾ ਅਸੀਂ ਜੂਸ ਬਣਾਇਆ ਉਹਦੇ ਵਾਸਤੇ। ਉਹਦੇ ਨਾਲ ਜਦੋਂ ਤੁਸੀਂ ਉਹ ਯੂਜ਼ ਕਰਦੇ ਹੋ ਉਹ ਕੀ ਕਰਦਾ, ਤੁਹਾਡੀ ਬੋਡੀ ਨੂੰ ਡੀਟੌਕਸ ਕਿਵੇਂ ਕਰਦਾ, ਜਿਵੇਂ ਤੁਹਾਡੇ ਗੈਸ ਬਣੀ ਹੋਈ ਹੈ, ਗੈਸ ਨੂੰ ਜਦੋਂ ਹੁਣ ਬੱਦਲ ਨੇ, ਬੱਦਲ ਨੂੰ ਆਪਾਂ ਜਦੋਂ ਠੰਡਕ ਦੇ ਦਾਂਗੇ ਭਾਫ ਨੂੰ, ਤਾਂ ਉਹ ਪਾਣੀ ਬਣ ਕੇ ਬਾਹਰ ਨਿਕਲ। ਸੋ ਇਹਦੇ ਵਿੱਚ ਠੰਡੇ ਸੀਰ ਦੀਆਂ ਚੀਜ਼ਾਂ ਨੇ, ਜਿਹੜੀ ਤੁਹਾਡੇ ਗੈਸ ਬਣੀ ਹੁੰਦੀ ਹੈ ਉਹਨੂੰ ਜਦੋਂ ਠੰਡੇ ਸੀਰ ਦੀ ਚੀਜ਼ ਮਿਲਦੀ ਹੈ ਉਹ ਗੈਸ ਤੁਹਾਡੇ ਬਾਥਰੂਮ ਰਾਹੀਂ ਸਾਰੀ ਬਾਹਰ ਨਿਕਲ। ਕੀ ਬਣਾਇਆ ਹੋਇਆ ਵਾਸਤੇ ਤੁਸੀਂ? ਨਹੀਂ, ਇਹਦੇ ਵਿੱਚ ਆਲੂ ਬੁਖਾਰਾ ਹੈ ਜੀ, ਇਮਲੀ ਹੈ ਜੀ, ਔਲਾ ਹੈ ਜੀ, ਬੂਮੀ ਆਮਲਾ, ਔਰਗੈਨਿਕ ਤਰੀਕੇ ਨਾਲ। ਹਾਂਜੀ, ਔਰਗੈਨਿਕ ਤਰੀਕੇ ਨਾਲ ਆ, ਇਹਦਾ ਕੋਈ ਇਹਦੇ ਵਿੱਚ ਬਾਹਲੀ ਵੱਡੀ ਸਾਇੰਸ ਨਹੀਂ ਹੈਗੀ, ਜਿਵੇਂ ਬਹੁਤ ਕੈਮੀਕਲ ਨਹੀਂ ਹੈਗਾ ਕੋਈ ਇਹਦੇ ਵਿੱਚ। ਹਾਂਜੀ, ਬਹੁਤ ਨੈਚੁਰਲ ਹੈ, ਇਹਦੇ ਵਿੱਚ ਇਮਲੀ ਔਰਗੈਨਿਕ ਦਾ ਕੰਮ ਕਰਦਾ ਹੈ ਤੇ ਆ ਜਿਹੜੇ ਸਬਜ਼ੀਆਂ ਵਗੈਰਾ ਇਹਨਾਂ ਵਿੱਚ, ਇਹ ਸਾਡਾ ਆਪਣਾ ਫਾਰਮ ਹੈ ਜੀ, ਪਿੰਡ ਰਾਜ ਲਹਿੜੀ ਜੀ, ਜ਼ਿਲ੍ਹਾ ਸੰਗਰੂਰ ਵਿੱਚ, ਉੱਥੇ ਅਸੀਂ ਆਪਦੇ ਫਾਰਮ ਦੇ ਉੱਤੇ ਅਸੀਂ ਕਾਫੀ ਵਿਜ਼ਿਟ ਵੀ ਕਰ ਸਕਦੇ ਹੋ, ਪਿੰਡ ਰਾਜ ਲਹਿੜੀ ਆਪਣੇ ਫਾਰਮ ਦੇ ਉੱਤੇ ਅਸਲ ਔਰ ਇਹ ਸਾਰੇ ਦੇਸੀ ਸੀਡ ਨੇ ਜੀ, ਜਿਹੜੇ ਦੇਸੀ ਸੀਡਸ ਹੁੰਦੇ ਨੇ ਨਾ, ਇਹ ਜਿਵੇਂ ਇਨਸਾਨ ਆਪਣੇ ਗੁਣ ਆਪਣੇ ਬੱਚਿਆਂ 'ਚ ਦੇ ਦਿੰਦਾ ਹੈ, ਜਨਰੇਸ਼ਨ ਟੂ ਜਨਰੇਸ਼ਨ ਚੱਲਦਾ, ਦੇਸੀ ਸੀਡ ਵੀ ਲਿਵਿੰਗ ਹੁੰਦੇ ਨੇ, ਇਹ ਨਾ ਆਪਣੇ ਦਮ ਤੇ ਆਪਣਾ ਸੀਡ ਤਿਆਰ ਕਰਦੇ ਨੇ। ਹੁਣ ਜਿਵੇਂ ਤੁਸੀਂ ਬਾਜ਼ਾਰ 'ਚ ਆਪਾਂ ਵੈਜੀਟੇਬਲਸ ਲੈ ਲੈਂਦੇ ਨੇ, ਉਹ ਹਾਈਬ੍ਰਿਡ ਸੀਡਸ ਹੁੰਦੇ ਨੇ। ਹਾਈਬ੍ਰਿਡ ਕੀ ਹੁੰਦਾ ਹੈ, ਇਹ ਬੀਜ ਨੂੰ ਲੈਬ ਦੇ ਵਿੱਚ ਲੈ ਜਾਂਦੇ ਨੇ ਚੱਕ ਕੇ, ਜਦੋਂ ਉਹਨੂੰ ਲੈਬ ਦੇ ਵਿੱਚ ਲੈ ਕੇ ਚੱਕ ਕੇ ਲੈਬ ਦੇ ਵਿੱਚ ਉਹਦੇ ਵਿੱਚ ਕੈਮੀਕਲ ਪਾ ਦਿੰਦੇ ਨੇ, ਜ਼ਹਿਰਾਂ ਪਾ ਦਿੰਦੇ ਨੇ, ਕੁਛ ਜਾਨਵਰਾਂ ਦਾ ਮਾਸ ਪਾ ਦਿੰਦੇ ਨੇ,
उहदे नाल की करदे ने, उह चीज़ की प्रोडक्शन वधा देंदे ने, टाइम घटा देंदे ने, उहदे नाल की उह डेड फूड हो जाता है। वह जिहड़ा हाइब्रिड बीज होंदा उहदे किते भी बीज नहीं रहिंदा होंदा, वह अपने अपने गुण आपकी नैक्सट जनरेशन च नहीं दिंदा होंदा, भी आपदे आप तो गाह बीज नहीं तैयार कर सकता होंदा हैगा। सो जदों आपदे आप तो बीज तैयार नहीं कर सकता, वह नॉन लिविंग है। सो जो आप डेड चीज़ा खावे तो आप डेड होवे, लिविंग चीज़ा खावे तो आप लिविंग होर ज्यादा अपने आप को करा। सो एक अपने सब तो ज्यादा अपने समाज के दिक्कत मिलट्स की है। मिलट्स का की है जी, मिलट्स अपने लोग खाते हैं, किसी टेस्ट ही नहीं लगता, किसी को कॉस्टली पैंता है, ये करके मिलट्स अपने ग्रो नहीं कर हो रहे। असं मिलट्स को की करा, इनू बिस्किट के रूप के लैके आए हैं, ये नौ तरह का अनाज पाया हुआ। सब तो बड़ी दिक्कत यदि प्राइजिंग की आती सी, प्राइजिंग बहुत हाई होंगे। असी की यदा रॉ मटीरियल साउथ तो लिया, साउथ के नौ जमें अपने तो हम कणक जीरी नॉर्मल फसल है, साउथ के नॉर्मल फसल है। सो नॉर्मल फसल होने करके सू रॉ मटीरियल सस्ता पै जाता है। सो जो सस्ता पै जाता असं कस्टमर को सस्ता वो करते हैं। सो ये असी 350 रुपए किलो के करते हैं। एक बच्चों वास्ते बहुत दिक्कत आती थी, बच्चों वास्ते नूडल्स ने, नूडल आदि सेवियां ने जी, ये भी मिलट्स ने। ये नौ तरह का अनाज पाया गया, ये पर्ल मिलट, कोडो मिलट, बैंगजार मिलट्स, फॉक्सटेल, ब्राउन टॉप, कनोवा, जवार, सारे ये नौ तरह का अनाज पाया गया। दुध वास्ते ने, तो बच्चों वास्ते ने। एक होर जो अपने बच्चे ने स्नैक्स लेंदे ने उन्होंने वास्ते भी असं स्पैशली चीज़ लैके आए हैं। ये कुटकी ने, ये प्रोटीन ज्यादा, फाइबर ज्यादा है, विटामिन से ज्यादा ने, मिनरल से ज्यादा। जिद्दां कल बच्चे नूं प्रोटीन वगैरह दी बहुत फाइबर दी घाट रहिंदी है, घाट रहिंदी है, ये खा के नुकसान नहीं होगा, नुकसान भी होगा उल्टा फायदा होगा। बॉडी बच्चे दी, बॉडी दे विच एनर्जी ज्यादा रहेगी, बच्चे दी इम्यूनिटी ज्यादा होगी। तुसीं ना इहनूं यूज करके देखियो, ग्रो हेल्थी वल्लो तुसीं ऐ देखियो, बच्चा ना तुहाडा क्लास दे विच शरारतां करूगा, एक्टिवनेस बहुत आंदी है बॉडी दे विच। तुसीं इक बार कंटैक्ट नंबर बोल दो अपना ही। हां जी, कंटैक्ट नंबर हैगा जी मेरा 8 5 8 5 2 8 8 8 5 8 5 2 8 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
ओके जी, धन्यवाद सुनना, बहुत वधिया लगा गल। ओके थैंक यू। दोस्तों हुण असीं आपां गल कर रहे हां डॉक्टर अमरजीत सिंह मान जी नाल, जिन्हां दी बदौलत यह मंडी इत्थे लगन लगी ऑरगैनिक उत्पादों की। आज गल्लां करदे इहनां नाल कि किवें इहनां ने संघर्ष किया यह ऑरगैनिक प्रोडक्टां वास्ते। सति श्री अकाल जी। सति श्री अकाल जी। डॉक्टर साहब किवें तुसीं इह ऑर्गेनाइज करदे हो इहनां समां जिहड़ा हुण? हाँ जी चल रहा है। हाँ असीं ना जी 2005 तों जुड़े होए सी खेती बरात मिशन ना। ओके। उन्हां दे सैमीनार वर्कशॉप्स कराउंदे सी हरेक साल। ठीक है जी। ते फिर ये सी भी किवें ना किवें ऑर्गेनिक खेती करिए। ठीक है जी। फिर असीं पिंड कलो पैंदा मानसा जिले च आपदे ब्रदर नूं जमीन दे के इत्थे फग्गू वाले कोले पिंड रोशन वाला लै ली जमीन। ठीक है जी। उहदे च आप ऑर्गेनिक करनी शुरू करती। ठीक है। फिर प्रॉब्लम आउंदी सी, सारे किसान कहिंदे सी वी साडे बिकदा नहीं है। हाँ भी बना तो लेंगे बड़बर वाले सड़क से खड़ते कोई होर कित खड़ते मैं ए डी सी साहब न डीसी साहब न वट्सअप से भेजता रहा ऑरगैनिक फार्मिंग बारे जो नवी तकनीक नवे जो पैदा करते किसान। तो फिर उन्होंने ये लिखना शुरू करता कि तुम मतलब एक किसान पहल मंडी शुरू कराओ जी। ठीक है। तो फिर डीसी साहब ने एडी साहब ने डीसी डिवेलपमेंट उन्हें फैसला करके ये फैसला कर लिया कि आप बनासर बाग शुरू कर दें। बनासर बाग शुरू की दो एतबार देखा उ लोग बहुत घट जाते। फिर असी लिया बी एस एन एल पार्क के बाहर तो उ बहुत रश हों एतबार बहुत रश तो देख के डी साहब तो ए डी साहब ने कहा कि असी हूँ एक दिन होर बधाईए। तो उन्होंने कहा कि बाबा नागन की समाधि में जाते हैं लोग वीरवार को तो आप इतने ग्राउंड के एक दिन होर वीरवार करिए। किन्ने हफ्ते जी महीने जी कि बार लगती है मंडी जी? हरेक हफ्ते वीरवार को इतने जी ਐਤਵਾਰ ਨੂੰ ਬੀ ਐਸ ਐਨ ਐਲ ਪਾਰਕ ਸਿਟੀ ਪਾਰਕ ਕਹਿੰਦੇ ਉਹਦੇ ਬਾਹਰ ਰਣਵੀਰ ਸਿੰਘ ਉਹਨਾਂ ਨੇ ਕੱਲ ਲਾਸਟ ਡੇਟ ਹੈ ਰੈਗੂਲਰ ਹੱਟ ਕਿਸਾਨ ਹੱਟ
ਜਿੱਥੇ ਪੈਟਰੋਲ ਪੰਪ ਹੈ ਸ਼ਹੀਦ ਆਜਮ ਭਗਤ ਸਿੰਘ ਦੇ ਚੌਂਕ ਤੋਂ ਅੱਗੇ ਇਹਨਾਂ ਦਾ ਆਪਦਾ ਪੰਜਾਬ ਐਗਰੋ ਦਾ ਪਹਿਲਾਂ ਦਫ਼ਤਰ ਹੁੰਦਾ ਸੀ ਉੱਥੇ ਉਹਨਾਂ ਨੇ ਕਹਿਤਾ ਕਿ ਅਸੀਂ ਰੈਗੂਲਰ ਕਿਸਾਨ ਹੱਟ ਉਹ ਬਣਾ ਕੇ ਦੇਣਗੇ ਆਪਾਂ ਨੂੰ ਠੀਕ ਹੈ ਜੀ ਫਿਰ ਉੱਥੇ ਸਮਾਨ ਰੱਖ ਕੇ ਸਾਰਾ ਹਫ਼ਤਾ ਲੋਕਾਂ ਨੂੰ ਮਿਲਿਆ ਕਰੇਗਾ ਪ੍ਰੋਪਰ ਮੰਡੀ ਉੱਥੇ ਸ਼ਿਫਟ ਹੋਏਗੇ ਤਾਂ ਇਹ ਇੱਕ ਬੜਾ ਵਧੀਆ ਕਿਸਾਨਾਂ ਦਾ ਵਿਕਣ ਲੱਗ ਗਿਆ ਡਾਇਰੈਕਟ ਮਾਰਕੀਟਿੰਗ ਹੋ ਗਈ ਮਾਰਕੀਟਿੰਗ ਦੀ ਪ੍ਰੋਬਲਮ ਆ ਰਹੀ ਹੈ ਤੇ ਲੋਕਾਂ ਨੂੰ ਮਿਲਣ ਲੱਗ ਗਿਆ ਲੋਕਾਂ ਨੂੰ ਸਾਨੂੰ ਮਿਲਦਾ ਨਹੀਂ ਹੈ ਮਿਡਲਮੈਨ ਹਟ ਗਿਆ ਵਿੱਚੋਂ ਮਿਡਲਮੈਨ ਹਟ ਗਿਆ ਤੇ ਲੋਕਾਂ ਨੂੰ ਮਿਲਣ ਲੱਗ ਗਿਆ ਜੀ ਲੋਕ ਵੀ ਬਹੁਤ ਖੁਸ਼ ਨੇ ਤੇ ਸਾਡੇ ਕਿਸਾਨ ਵੀ ਬਹੁਤ ਖੁਸ਼ ਨੇ ਤੇ ਤੁਹਾਡਾ ਮੀਡੀਆ ਦਾ ਹੋਰ ਵੱਡਾ ਰੋਲ ਹੈ ਹਾਂਜੀ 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 ਧੰਨਵਾਦ ਡਾਕਟਰ ਸਾਹਿਬ ਬਹੁਤ ਵਧੀਆ ਲੱਗਿਆ ਮੇਲੇ ਚ ਆ ਕੇ ਤੇ ਕਿਵੇਂ ਔਰਗੈਨਿਕ ਜਿੱਦਾਂ ਇਹ ਕਿਸਾਨ ਸਮਾਨ ਵੇਚ ਰਹੇ ਨੇ ਹਾਂਜੀ ਧੰਨਵਾਦ ਤੁਹਾਡਾ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ